जी आया नूं प्यारे विद्यार्थियों, वेलकम डियर स्टूडेंट्स। NCERT ਦੀ 6th ਕਲਾਸ ਦੀ ਮੈਥ ਦੀ ਬੁੱਕ, ਗਣਿਤ ਦੀ ਬੁੱਕ, ਉਹਦੀ ਐਕਸਰਸਾਈਜ਼ 1.2 ਚੱਲ ਰਹੀ ਹੈ। ਪਿਛਲੇ ਵੀਡੀਓ 'ਚ ਅਸੀਂ ਫਰਸਟ, ਸੈਕੰਡ, ਥਰਡ, ਫੋਰਥ ਸਵਾਲ ਪਾਇਆ ਸੀਗਾ ਤੇ ਇਹਦੇ ਵਿੱਚ ਅਸੀਂ ਇਸ ਵੀਡੀਓ ਵਿੱਚ 5th, 6th, 7th ਅਤੇ 8th ਕੁਐਸਚਨ ਉਸੇ ਐਕਸਰਸਾਈਜ਼ ਦਾ ਕਰਾਂਗੇ। ਸੋ ਤੁਸੀਂ ਆਪਣੀ ਨੋਟਬੁੱਕ ਖੋਲ ਲਓ ਤੇ ਨਾਲ ਪੈਨ ਲੈ ਲਓ ਤੇ ਨਾਲ ਲੋਡ ਪੈਨ ਤੇ ਵੀਡੀਓ ਨੂੰ ਪੌਜ਼ ਕਰਕੇ ਇਹ ਸਾਰੇ ਸਵਾਲ ਤੁਸੀਂ ਆਪ ਦੇਖ ਕੇ ਕਰ ਲੈਣੇ ਨੇ। Question number 5. Find the difference between the greatest and the least 5-digit number that can be written using the digits 6, 2, 7, 4, 3 each only once। ਇਹਦਾ ਮਤਲਬ ਹੈ ਬੱਚਿਓ ਕਿ ਇਹ ਤੁਹਾਨੂੰ 5 ਅੰਕ ਦਿੱਤੇ ਹੋਏ ਨੇ, 1 6 2 7 4 3। ਸੋ ਅਸੀਂ ਜਾਣਦੇ ਹਾਂ ਕਿ ਤੁਸੀਂ ਕੋਈ ਵੀ ਅੰਕ ਦਿੱਤੇ ਹੋਣ ਤੇ ਉਹਨਾਂ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਸੰਖਿਆ ਕਿਵੇਂ ਬਣਾਈ ਦੀ ਹੈ। ਉਹ ਇਹ ਕਹਿੰਦੇ ਨੇ ਕਿ ਤੁਸੀਂ ਇਹ ਜਿਹੜੇ 5 ਅੰਕ ਦਿੱਤੇ ਨੇ, ਇਹ 5 ਅੰਕਾਂ ਤੋਂ ਵੱਡੀ ਸੰਖਿਆ ਬਣਾਓ ਤੇ ਇਹਨਾਂ 5 ਅੰਕਾਂ ਤੋਂ ਹੀ ਛੋਟੀ ਸੰਖਿਆ ਬਣਾਓ ਤੇ ਉਹਨਾਂ ਦੋਨਾਂ ਦਾ ਅੰਤਰ ਲੱਭੋ। ਸੋ ਅਸੀਂ ਕਿਸ ਤਰ੍ਹਾਂ ਕਰਦੇ ਹਾਂ ਬੱਚਿਓ, ਵੱਡੀ ਤੋਂ ਵੱਡੀ ਸੰਖਿਆ ਕਿਵੇਂ ਲਿਖੀ ਜਾਂਦੀ ਹੈ? ਤੁਸੀਂ ਅੰਕਾਂ ਨੂੰ ਡਿਸੈਂਡਿੰਗ ਆਰਡਰ ਵਿੱਚ ਲਿਖਣਾ ਹੈ, ਠੀਕ ਹੈ ਨਾ। ਜਦੋਂ ਅਸੀਂ ਕਹਿੰਦੇ ਹਾਂ ਘਟਦੇ ਕ੍ਰਮ ਵਿੱਚ ਲਿਖਣਾ, ਪਹਿਲੇ ਸਭ ਤੋਂ ਵੱਡਾ ਅੰਕ ਲਿਖੋ, ਫਿਰ ਉਸ ਤੋਂ ਛੋਟਾ, ਫਿਰ ਉਸ ਤੋਂ ਛੋਟਾ, ਫਿਰ ਉਸ ਤੋਂ ਛੋਟਾ, ਠੀਕ ਹੈ। ਤੇ ਜੇ ਅਸੀਂ ਸਭ ਤੋਂ ਛੋਟੀ ਸੰਖਿਆ ਬਣਾਉਣੀ ਹੈ, ਫਿਰ ਅਸੀਂ ਵੀ ਰਾਈਟ ਦੀ ਡਿਜਿਟਸ ਇਨ ਦੀ ਅਸੈਂਡਿੰਗ ਆਰਡਰ, ਠੀਕ ਹੈ। ਪਹਿਲੇ ਸਭ ਤੋਂ ਛੋਟਾ ਲਿਖੋ, ਫਿਰ ਵੱਡਾ ਲਿਖੋ, ਫਿਰ ਉਸ ਤੋਂ ਵੱਡਾ, ਫਿਰ ਉਸ ਤੋਂ ਵੱਡਾ, ਜਿਹਨੂੰ ਅਸੀਂ ਕਹਿੰਦੇ ਵੱਧਦਾ ਕ੍ਰਮ, ਠੀਕ ਹੈ। ਸੋ ਅਸੀਂ ਜਿਲੇ ਘਟਦੇ ਕ੍ਰਮ ਵਿੱਚ ਲਿਖਿਆ, ਡਿਸੈਂਡਿੰਗ ਆਰਡਰ 'ਚ ਲਿਖਿਆ, ਸਾਨੂੰ ਗ੍ਰੇਟੈਸਟ ਨੰਬਰ ਮਿਲ ਗਿਆ। ਦੇਖੋ ਪਹਿਲੇ 7 ਸਭ ਤੋਂ ਵੱਡਾ ਹੈ, ਫਿਰ ਉਸ ਤੋਂ ਛੋਟਾ 6 ਹੈਗਾ, ਉਸ ਤੋਂ ਛੋਟਾ 4 ਹੈਗਾ, ਉਸ ਤੋਂ ਛੋਟਾ 3, ਉਸ ਤੋਂ ਛੋਟਾ 2। ਸੋ ਸਾਡੇ ਕੋਲ ਇਹ ਬਣ ਗਈ ਦੀ ਗ੍ਰੇਟੈਸਟ ਨੰਬਰ ਆਫ ਦੀ ਗਿਵਨ 5 ਡਿਜਿਟਸ, ਠੀਕ ਹੈ। ਹੁਣ ਲੀਸਟ ਨੰਬਰ ਕਿੱਦਾਂ ਲਿਖਣਾ ਹੈ? ਅਸੀਂ ਜਿਹੜੇ ਅੰਕ ਨੇ ਉਹਨਾਂ ਨੂੰ ਵੱਧਦੇ ਕ੍ਰਮ 'ਚ ਲਿਖਾਂਗੇ, ਅਸੈਂਡਿੰਗ ਆਰਡਰ 'ਚ ਲਿਖਾਂਗੇ। ਸੋ ਸਭ ਤੋਂ ਪਹਿਲੇ ਹੈਗਾ ਛੋਟਾ, ਸਭ ਤੋਂ ਛੋਟਾ 2 ਹੈਗਾ, ਫਿਰ 3 ਹੈਗਾ, ਫਿਰ 4 ਹੈਗਾ, ਫਿਰ 6 ਹੈਗਾ, ਫਿਰ 7 ਹੈਗਾ। ਸੋ ਇਹ ਸਾਡੇ ਕੋਲ ਬਣ ਗਈ ਦਿੱਤੇ ਹੋਏ 5 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਹੁਣ ਹਮੇਸ਼ਾ ਅਸੀਂ ਜਾਣਦੇ ਹਾਂ ਕਿ ਛੋਟੀ ਸੰਖਿਆ ਨੂੰ ਵੱਡੀ ਸੰਖਿਆ 'ਚੋਂ ਘਟਾਇਆ ਜਾਂਦਾ ਹੈ ਤੇ ਘਟਾ ਕੇ ਜੋ ਸਾਨੂੰ ਮਿਲਦਾ ਹੈ ਨਤੀਜਾ, ਉਹਨੂੰ ਅਸੀਂ ਕਹਿੰਦੇ ਹਾਂ ਅੰਤਰ, ਉਹਨੂੰ ਅਸੀਂ ਕਹਿੰਦੇ ਹਾਂ ਡਿਫਰੈਂਸ। ਸੋ ਡਿਫਰੈਂਸ ਸਾਡੇ ਕੋਲ ਆ ਗਿਆ, ਅਸੀਂ ਘਟਾਤਾ। ਇਹ ਦੇਖੋ ਜਿਹੜੇ ਘਟਾਇਆ ਤੇ ਅਸੀਂ ਇੱਥੇ 2 ਹੈ, 7 ਹੈ ਤੇ 1 ਹਾਸਲ ਲਿਆ ਤੇ 12 ਚੋਂ 7 ਗਿਆ 5, ਇੱਥੇ 3 ਚੋਂ 2 ਰਹਿ ਗਿਆ, 2 ਫੇਰ ਘਟੇ 6 ਤੋਂ, ਫੇਰ ਹਾਸਲ ਲਿਆ, 12 ਚੋਂ 6 ਗਿਆ 6 ਆ ਗਿਆ, ਠੀਕ ਹੈ। ਤੇ ਇੱਥੇ ਫੇਰ 3 ਰਹਿ ਗਿਆ, ਹੁਣ 3 ਫੇਰ ਛੋਟਾ ਹੋ ਗਿਆ, ਫੇਰ ਅਸੀਂ 6 ਚੋਂ 1 3 ਲੈ ਲਿਆ, 13 ਹੋ ਗਿਆ, 13 ਚੋਂ 4 ਗਿਆ 9 ਆ ਗਿਆ, ਫੇਰ ਇੱਥੇ 6 ਚੋਂ 5 ਰਹਿ ਗਿਆ ਕਿਉਂਕਿ ਹਾਸਲ ਚ ਲਿਆ ਸੀ 1। ਸੋ 5 ਚੋਂ 3 ਗਿਆ 2 ਤੇ 7 ਚੋਂ 2 ਗਿਆ 5। ਸੋ ਸਾਡਾ ਡਿਫਰੈਂਸ ਆ ਗਿਆ 52,965। ਸੋ ਸਾਡਾ ਅੰਤਰ ਆ ਗਿਆ, ਸਭ ਤੋਂ ਵੱਡੀ ਸੰਖਿਆ ਅਤੇ ਸਭ ਤੋਂ ਛੋਟੀ ਸੰਖਿਆ ਦੇ ਵਿਚਲਾ ਅੰਤਰ ਆ ਗਿਆ 52,965। ਸੋ ਇਹ ਸੀ ਤੁਹਾਡਾ ਕੁਐਸਚਨ ਨੰਬਰ 5th, 5ਵਾਂ ਕੁਐਸਚਨ। ਆਓ ਹੁਣ 6ਵੇਂ ਸਵਾਲ ਵੱਲ ਅੱਗੇ ਵਧੀਏ। ਆਓ 6ਵਾਂ ਸਵਾਲ ਪੜ੍ਹੀਏ। ਕੀ ਕਹਿੰਦੇ ਨੇ? ਆ ਮਸ਼ੀਨ on an average manufactures 2,825 screws a day. How many screws did it produce in the month of January 2006? ਹੁਣ ਦੇਖੋ ਬੱਚੇ, ਥੋੜਾ ਜਿਹਾ ਅਸੀਂ ਦਿਮਾਗ ਲੜਾਉਣਾ ਹੈ, ਹਨਾ। ਇਹਨਾਂ ਨੇ ਪੂਰੀ ਜਾਣਕਾਰੀ ਨਹੀਂ ਦਿੱਤੀ, ਪਰ ਇਹਨਾਂ ਨੇ ਜਾਣਕਾਰੀ ਟੇਢੇ ਢੰਗ ਨਾਲ ਦਿੱਤੀ ਹੈ, ਠੀਕ ਹੈ। ਇਹਨਾਂ ਨੇ ਤੁਹਾਨੂੰ ਜਨਵਰੀ ਦਾ ਮਹੀਨਾ ਕਿਹਾ, ਠੀਕ ਹੈ। ਹੁਣ ਦੇਖੋ ਕੀ ਕਹਿੰਦੇ ਨੇ, ਨਾਲੇ ਜਨਵਰੀ ਦਾ ਮਹੀਨਾ ਵੀ ਕਿਹੜਾ 2006 ਦਿੱਤਾ ਹੈ, ਠੀਕ ਹੈ ਨਾ। ਹੁਣ ਦੇਖੋ 2006 ਕਿਹੜਾ ਹੈ, ਇਹ ਮਤਲਬ ਕਿ ਜਨਵਰੀ ਦਾ ਖੈਰ ਲੀਪ ਈਅਰ ਦਾ ਕੋਈ ਫਰਕ ਨਹੀਂ ਪੈਂਦਾ ਉੱਥੇ। ਜੇ ਫਰਵਰੀ ਮਹੀਨਾ ਹੁੰਦਾ ਫੇਰ ਇਸ ਤਰ੍ਹਾਂ ਦਾ ਪੰਗਾ ਪੈ ਸਕਦਾ ਸੀਗਾ, ਠੀਕ ਹੈ ਨਾ। ਸੋ ਜਨਵਰੀ ਮਹੀਨਾ, ਸੋ ਕੋਈ ਵੀ ਸਨ ਹੋਵੇ ਇਹਦੇ ਦਿਨਾਂ ਦਾ ਕੋਈ ਫਰਕ ਨਹੀਂ ਪਏਗਾ, ਓਕੇ। ਸੋ ਇਹ ਕਹਿੰਦੇ ਇੱਕ ਮਸ਼ੀਨ ਹੈਗੀ ਹੈ ਜੋ ਔਸਤਨ, ਐਵਰੇਜ ਔਸਤਨ 2,825 ਪੇਚ ਸਕਰੂ ਜਿਹੜੇ ਨੇ ਅਸੀਂ ਆਮ ਫਰਨੀਚਰਾਂ ਵਿੱਚ ਵਰਤਦੇ ਹਾਂ, ਠੀਕ ਹੈ, ਉਹ ਇੱਕ ਦਿਨ 'ਚ ਬਣਾਉਂਦੀ ਹੈ। ਉਹ ਕਹਿੰਦੇ ਦੱਸੋ ਉਹਨੇ ਜਨਵਰੀ 2006 ਵਿੱਚ ਇੱਕ ਮਹੀਨੇ ਵਿੱਚ ਕਿੰਨੇ ਸਕਰੂ ਬਣਾਏ, ਠੀਕ ਹੈ ਨਾ। ਅਸੀਂ ਜਾਣਦੇ ਹਾਂ, ਜਿੱਦਾਂ ਮੰਨ ਲਓ ਅਸੀਂ ਕਹਿੰਦੇ ਇੱਕ ਸੰਤਰਾ ਜਿਹੜਾ ਹੈ ਅਗਰ 10 ਰੁਪਏ ਦਾ ਆਉਂਦਾ ਹੈ ਤੇ 5 ਸੰਤਰੇ ਕਿੰਨੇ ਆਉਣਗੇ? 10 ਗੁਣਾ 5, 50 ਰੁਪਏ ਦੇ ਆਉਣਗੇ। ਜਦੋਂ ਇਸ ਤਰ੍ਹਾਂ ਹੋਵੇ ਤੇ ਅਸੀਂ ਹਮੇਸ਼ਾ ਗੁਣਾ ਕਰਦੇ ਹਾਂ। ਹੁਣ ਅਸੀਂ ਗੁਣਾ ਕਿੰਨਾ ਕਰਨਾ ਹੈ? ਦਿਨਾਂ ਦੇ ਨਾਲ ਗੁਣਾ ਕਰਨਾ ਹੈ, ਪਰ ਉਹਨਾਂ ਨੇ ਦਿਨ ਨਹੀਂ ਦੱਸੇ ਕਿੰਨੇ ਹੈਗੇ ਨੇ, ਸਾਨੂੰ ਜਨਵਰੀ ਦਾ ਮਹੀਨਾ ਦੱਸਿਆ। ਪਰ ਸਾਨੂੰ ਪਤਾ ਹੈ ਸਾਰਿਆਂ ਨੂੰ ਕਿ ਜਨਵਰੀ ਦੇ ਮਹੀਨੇ 'ਚ ਕਿੰਨੇ ਦਿਨ ਹੁੰਦੇ ਨੇ? ਜਨਵਰੀ ਦੇ ਮਹੀਨੇ ਵਿੱਚ 31 ਦਿਨ ਹੁੰਦੇ ਨੇ। There are 31 days in the month of January. So what we are going to do? We are going to multiply the given figure of 2,825 by 31.
ਅਸੀਂ ਜੋ 2825 ਸਕਰੂ ਨੇ ਇੱਕ ਦਿਨ ਚ ਬਣਦੇ ਨੇ ਉਹਨਾਂ ਨੂੰ 31 ਨਾਲ ਗੁਣਾ ਕਰਾਂਗੇ ਤੇ ਸਾਡੇ ਕੋਲ ਕੁੱਲ ਜਿਹੜੇ ਜਨਵਰੀ ਮਹੀਨੇ ਦੇ ਬਣੇ ਸਕਰੂ ਨੇ ਉਹ ਆ ਜਾਣਗੇ। ਸੋ ਇਸ ਤਰ੍ਹਾਂ ਲਿਖਾਂਗੇ ਡੇਜ਼ ਇਨ ਦੀ ਮੰਥ ਆਫ ਜਨਵਰੀ ਇਜ਼ ਇਕੁਅਲ ਟੂ 31। ਜਨਵਰੀ ਮਹੀਨੇ ਦੇ ਦਿਨ ਹੁੰਦੇ ਨੇ 31। ਫਿਰ ਲਿਖਾਂਗੇ ਸਕਰੂਜ਼ ਮੇਡ ਇਨ 1 ਡੇ, ਇੱਕ ਦਿਨ ਚ ਬਣੇਗਾ ਸਕਰੂ ਦੀ ਗਿਣਤੀ 2825। ਦੇਅਰਫੋਰ ਇਸ ਕਰਕੇ ਸਕਰੂਜ਼ ਮੇਡ ਇਨ 31 ਡੇਜ਼ ਇਜ਼ ਇਕੁਅਲ ਟੂ 2825 ਗੁਣਾ 31। ਸੋ ਆਂਸਰ ਆ ਗਿਆ 87,575। ਸੋ ਇੱਥੇ ਮੈਂ ਸਾਈਡ ਤੇ ਤੁਹਾਨੂੰ ਗੁਣਾ ਕਰਕੇ ਦੱਸ ਦਿੱਤਾ ਹੈ। ਦੇਖੋ 2825 2825 ਨੂੰ 31 ਨਾਲ ਗੁਣਾ ਕੀਤਾ, ਇੱਕ ਨਾਲ ਜਿਹੜੇ ਗੁਣਾ ਕੀਤਾ ਤੇ ਉਹੀ ਸੰਖਿਆ ਆ ਗਈ 2825। ਫਿਰ 3 ਨਾਲ ਗੁਣਾ ਕੀਤਾ, 3 5 15, 3 2 6 और 1 7, 3 3 8 24, 2 ਹਾਸਲ, 2 कैरी आ गया, 3 2 6 और 2 8। सो जोड़िया 5, 2 और 5 7, 8 और 7 15, 1 कैरी, 1 हासिल आ गया, 2 और 3 और 4 7 8। So the answer is 87,575. This means the machine produced, ਇਹ ਦੇਖੋ ਡਿਡ ਹੈਗਾ ਨਾ ਤੇ ਜਵਾਬ ਆਏਗਾ ਬਣਾਏ, ਠੀਕ ਹੈ ਨਾ। ਇਹ ਦੇਖੋ ਡਿਡ ਦੇ ਨਾਲ ਫਸਟ ਫਾਰਮ ਹੈਗੀ ਹੈ, ਜਵਾਬ ਵਿੱਚ ਆ ਜਾਏਗੀ ਪ੍ਰੋਡਿਊਸਡ ਸੈਕਿੰਡ ਫਾਰਮ ਆ ਜਾਏਗੀ। ਸੋ ਦ ਮਸ਼ੀਨ ਪ੍ਰੋਡਿਊਸਡ 87,575 screws in the month of January 2006. Okay, now let's move on to the next question, question number 7th। 7वें सवाल ਵੱਲ ਅੱਗੇ ਵਧੀਏ। Okay, सवाल पढ़िए पहले। A merchant had rupees 78,592 with her। एक व्यापारी सी, ਉਹਦੇ ਕੋਲ 78,592 रुपए ਸੀਗੇ, ठीक है। She placed an order for purchasing 40 radio sets at rupees 1200 each। ਉਹਨੇ 40 ਰੇਡੀਓ ਸੈੱਟ ਖਰੀਦਣ ਦਾ ਇੱਕ ਆਰਡਰ ਦਿੱਤਾ ਤੇ ਹਰ ਰੇਡੀਓ ਸੈੱਟ ਦੀ ਕੀਮਤ ਕਿੰਨੀ ਸੀ 1200 ਰੁਪਏ। ਤੇ ਉਹਨੇ ਕਿੰਨੇ ਖਰੀਦੇ 40, ਹੈ ਨਾ। ਹਾਊ ਮਚ ਮਨੀ ਵਿਲ ਰਿਮੇਨ ਵਿਦ ਹਰ ਆਫਟਰ ਦੀ ਪਰਚੇਸ। ਕਹਿੰਦੇ ਜਦੋਂ ਉਹ 1200 ਰੁਪਏ ਪ੍ਰਤੀ ਰੇਡੀਓ ਸੈੱਟ ਦੇ ਹਿਸਾਬ ਦੇ ਨਾਲ 40 ਰੇਡੀਓ ਸੈੱਟ ਖਰੀਦ ਚੁੱਕੀ ਹੋਏਗੀ ਤੇ ਉਹਦੇ ਕੋਲ ਕਿੰਨੇ ਪੈਸੇ ਬਚਣਗੇ, ਹੈ ਨਾ। ਉਹਦੇ ਕੋਲ 78,592 ਰੁਪਏ ਹੈਗੇ ਨੇ, ਉਹਨੇ 40 ਰੇਡੀਓ ਸੈੱਟ ਖਰੀਦ ਲਏ, ਇੱਕ ਰੇਡੀਓ ਸੈੱਟ 1200 ਰੁਪਏ ਦਾ ਤੇ ਇਹਨਾਂ ਵੀ ਕੁੱਲ ਖਰਚਾ ਕਿੰਨਾ ਆ ਜਾਏਗਾ 40 ਗੁਣਾ 1200 ਆ ਜਾਏਗਾ। ਅਸੀਂ ਉਹਨੂੰ ਗੁਣਾ ਕਰ ਦਾਂਗੇ, ਹੈ ਨਾ। ਉਹ ਪੂਰਾ ਖਰਚਾ ਆ ਗਿਆ ਤੇ ਖਰਚੇ ਨੂੰ ਜੋ ਮੇਰੇ ਕੋਲ ਸੀਗਾ ਉਹ ਚੋਂ ਘਟਾ ਦਾਂਗੇ ਤੇ ਮੇਰੇ ਕੋਲ ਬਕਾਇਆ ਬਚ ਜਾਏਗਾ, ਬਾਕੀ ਬਚ ਜਾਏਗਾ, ਬੈਲੈਂਸ ਆ ਜਾਏਗਾ। ਸੋ ਸਿੰਪਲ। आओ इधर करिए, देखिए कितना करना है सवाल वाला। देखो कहने प्राइस ऑफ 1 रेडियो, एक रेडियो सेट का जो कीमत है वो है रुपीज 1200 1200 रुपए। देयरफॉर इस करके प्राइस ऑफ 40 रेडियोज इज इक्वल टू 1200 इंटू 40, 1200 ਨੂੰ 440 ਨਾਲ ਗੁਣਾ ਕਰਤਾ। ਇਹ ਤੇ ਜ਼ਬਾਨੀ ਹੋ ਜਾਏਗਾ ਬੱਚਿਓ, ਕਰਨ ਦੀ ਲੋੜ ਨਹੀਂ ਹੈ। ਦੇਖੋ 12 ਦਾ ਪਹਾੜਾ ਸਾਰਿਆਂ ਨੂੰ ਆਉਣਾ ਚਾਹੀਦਾ, 12 ਚੌਕ 48, 48 ਲਿਖ ਦਿੱਤਾ। ਇੱਥੇ ਕਿੰਨੇ ਦੋ ਕਿੰਨੇ ਸਿਫਰ ਨੇ 2, ਇੱਥੇ ਕਿੰਨਾ ਸਿਫਰ 1, 2 और 1 3, ਸੋ ਅੱਗੇ 3 ਸਿਫਰ ਲਗਾ ਦਿੱਤੇ। ਜਦੋਂ ਗੁਣਾ ਵਿੱਚ ਸਿਫਰ ਆਣ ਤੇ ਬੱਚੋ ਜਿੰਨੇ ਸਿਫਰ ਨੇ ਉਹ ਸਾਰੇ ਉਹ ਨਤੀਜੇ ਵਿੱਚ ਗੁਣਨ ਫਲ ਦੇ ਵਿੱਚ ਲੱਗ ਜਾਂਦੇ ਨੇ, ਪ੍ਰੋਡਕਟ ਵਿੱਚ ਲੱਗ ਜਾਂਦੇ ਨੇ। ਸੋ 12 ਚੋਂ 48 ਆ ਗਿਆ, 1200 ਚ 2 ਸਿਫਰ ਨੇ, 40 ਚ 1 ਸਿਫਰ ਹੈ ਤੇ 3 ਸਿਫਰ ਲੱਗੇ, ਸੋ ਆ ਗਿਆ 48,000, ਠੀਕ ਹੈ। ਹੁਣ ਕਹਿੰਦੇ ਮਰਚੈਂਟ ਹੈਡ ਵਿਦ ਹਰ, ਜਿਹੜੀ ਵਪਾਰੀ ਸੀ ਉਹ ਕਿੰਨੇ ਪੈਸੇ ਸੀਗੇ 78,592 ਤੇ ਪੈਸੇ ਕਿੰਨੇ ਚਲੇ ਗਏ ਰੇਡੀਓ ਸੈੱਟ ਵਿੱਚ ਕਿੰਨੇ ਚਲੇ ਗਏ 48,000 ਚਲੇ ਗਏ। ਸੋ ਮਨੀ ਸਪੈਂਟ, ਮਨੀ ਖਰਚੀ ਗਈ ਔਨ 40 ਰੇਡੀਓ ਸੈਟਸ ਇਜ਼ ਇਕੁਅਲ ਟੂ 48,000। ਹੁਣ ਅਸੀਂ ਘਟਾ ਲੈਣਾ, ਇੱਥੇ ਮੈਂ ਮਾਈਨਸ ਦਾ ਸਾਈਨ ਲਗਾ ਦਿੱਤਾ, ਲਾਈਨ ਪਾ ਦਿੱਤੀ। ਸੋ 2 ਚੋਂ ਸਿਫਰ ਗਿਆ 2, 9 ਚੋਂ ਸਿਫਰ ਗਿਆ 9, 5 ਚੋਂ ਸਿਫਰ ਗਿਆ 5, 8 ਚੋਂ 8 ਗਿਆ 0 ਤੇ 7 ਚੋਂ 4 ਗਿਆ 3। ਸੋ ਸੌਖਾ, ਇੰਨਾ ਆਸਾਨ ਹੈ। ਬੈਲੈਂਸ ਮਨੀ ਵਿਦ ਹਰ ਇਜ਼ ਇਕੁਅਲ ਟੂ रुपीज 30,592। ਅਰਥਾਤ ਉਸ ਵਪਾਰੀ ਕੋਲ ਬਾਕੀ 30,592 ਰੁਪਏ ਰਹਿ ਜਾਣਗੇ। ਹੈਂਸ रुपीज 30,592 will remain with her after the purchase। ਪਰਚੇਸ ਕਿਹੜੀ ਪਰਚੇਸ ਹੁੰਦੀ ਖਰੀਦਦਾਰੀ। ਇਹ ਵਾਲੀ ਖਰੀਦਦਾਰੀ 40 ਰੇਡੀਓ ਸੈੱਟਾਂ ਦੀ ਖਰੀਦਦਾਰੀ ਤੋਂ ਬਾਅਦ ਉਹਦੇ ਕੋਲ 30,592 ਰੁਪਏ ਬਚ ਜਾਣਗੇ। ਹੁਣ ਇਸ ਵੀਡੀਓ ਦਾ ਆਖਰੀ ਸਵਾਲ ਦੇਖੀਏ। A student multiplied 7,236 by 65 instead of multiplying by 56। by how much was his answer greater than the correct answer। ਕਹਿੰਦੇ ਇੱਕ ਵਿਦਿਆਰਥੀ ਨੇ ਗੁਣਾ ਕੀਤਾ ਕਿਹਨੂੰ 7,236 ਨੂੰ, ਕਿਹਦੇ ਨਾਲ 65 ਦੇ ਨਾਲ। ਇੰਸਟੈਡ ਆਫ ਬਜਾਏ ਗੁਣਾ ਕਰਨ ਦੇ 56 ਦੇ ਨਾਲ, ਮਤਲਬ ਗੁਣਾ ਕਰਨਾ ਸੀ 56 ਦੇ ਨਾਲ ਤੇ ਗੁਣਾ ਕਰ ਦਿੱਤਾ 65 ਦੇ ਨਾਲ। ਤੇ ਕਹਿੰਦੇ ਦੱਸੋ ਜਿਹੜਾ ਉਹਦਾ ਗਲਤ ਆਨਸਰ ਆਇਆ ਉਹ ਠੀਕ ਆਨਸਰ ਨਾਲੋਂ ਕਿੰਨਾ ਵੱਡਾ ਹੋਏਗਾ। ਹੁਣ ਬੱਚਿਓ ਇਹ ਤੇ ਪੱਕੀ ਗੱਲ ਹੈ 65 ਜਿਹੜਾ ਹੈ 56 ਤੋਂ ਵੱਡਾ ਹੈ, ਹਨਾ। 65 56 ਤੋਂ ਵੱਡਾ ਹੈ।
ਇਹਦਾ ਜਿਹੜਾ ਗਲਤ ਆਨਸਰ ਸੀ ਉਹ 65 ਵਾਲਾ ਆਏਗਾ, ਉਹ ਵੱਡਾ ਆਏਗਾ, ਤੇ ਜਿਹੜਾ 56 ਵਾਲਾ ਸਹੀ ਆਨਸਰ ਹੈ ਉਹ ਘੱਟ ਆਏਗਾ। ਤੇ ਅਸੀਂ ਕੀ ਕਰਾਂਗੇ ਬੱਚਿਓ, 7236 ਨੂੰ ਪਹਿਲੇ 65 ਨਾਲ ਵੀ ਗੁਣਾ ਕਰਾਂਗੇ, ਫਿਰ 7236 ਨੂੰ 56 ਨਾਲ ਵੀ ਗੁਣਾ ਕਰਾਂਗੇ, ਤੇ ਦੋਨੋਂ ਜਿਹੜੇ ਗੁਣਨਫਲ ਆਣਗੇ ਉਹਨਾਂ ਦਾ ਅੰਤਰ ਕੱਢ ਲਾਂਗੇ ਤੇ ਸਾਡੇ ਕੋਲ ਆਨਸਰ ਆ ਜਾਏਗਾ, ਜਵਾਬ ਆ ਜਾਏਗਾ। ਬਸ ਇੰਨੀ ਜੀ ਗੱਲ ਹੈ। ਆਓ ਦੇਖੀਏ ਕਰੀਏ। ਇਹ ਦੇਖੋ ਬੱਚੋ, ਜਿਹੜਾ ਗਲਤ ਹੈਗਾ ਉਹਨੂੰ ਮੈਂ ਲਾਲ ਰੰਗ ਦੇ ਦਿੱਤਾ ਹੈ, ਤੇ ਜਿਹੜਾ ਠੀਕ ਹੈਗਾ ਅਸੀਂ ਉਹਨੂੰ ਹਰਾ ਰੰਗ ਦੇ ਦਿੱਤਾ ਤਾਂ ਕਿ ਤੁਹਾਨੂੰ ਛੇਤੀ ਸਮਝ ਆ ਜਾਏ। ਇਹ ਦੇਖੋ, ਦਿਸ ਇਜ਼ ਦਾ ਨੰਬਰ ਵੀ ਹੈਵ ਟੂ ਮਲਟੀਪਲਾਈ, 7236, ਇੱਥੇ ਵੀ 7236। ਉਹਨੇ ਗੁਣਾ ਕਰਨਾ ਸੀ 56 ਦੇ ਨਾਲ, ਤੇ ਗੁਣਾ ਕਰ ਦਿੱਤਾ 65 ਦੇ ਨਾਲ। ਠੀਕ ਹੈ, ਪਹਿਲੇ 56 ਦਾ ਦੇਖ ਲਈਏ। 6 6 36, 6 3 18, 3 21, 18 3 21, 6 9 12 और 2 14, एक हासिल 6 7 42 और 1 43, यह हो गया। ठीक है, फिर 5 ना करांगे, 5 6 30, 5 3 15 3 18, 5 3 10 और 11, 5 7 35 और 36। Now we add them together, 6 1 4 8 12, 3 और 4 1 5, 4 और 6 10, 3 और 1 4। ਠੀਕ ਹੈ ਬੱਚੋ, ਹੁਣ ਬੱਚੋ 65 ਦੇ ਨਾਲ ਤੁਹਾਨੂੰ ਦੁਬਾਰਾ ਗੁਣਾ ਕਰਨ ਦੀ ਲੋੜ ਨਹੀਂ ਹੈਗੀ। ਇਹ ਦੇਖੋ ਤੁਹਾਨੂੰ ਇੱਕ ਟ੍ਰਿਕ ਦੱਸਾਂ। ਇਹ ਦੇਖੋ ਇੱਥੇ 5 6 ਹੈਗਾ, ਇੱਥੇ 6 5 ਹੈਗਾ। ਇਹ ਦੇਖੋ 6 ਨਾਲ ਗੁਣਾ ਕਰਕੇ ਕੀ ਆਇਆ, 4 3 1 6, ਤੇ 5 ਨਾਲ ਗੁਣਾ ਕਰਕੇ ਆਇਆ। ਸੋ 5 ਨਾਲ ਜੋ ਗੁਣਾ ਕਰਕੇ ਆਇਆ ਉਹ ਪਹਿਲੇ ਹੈਗਾ ਇੱਥੇ, ਸੋ ਮੈਂ 36180 ਨੂੰ ਪਹਿਲੇ ਇੱਥੇ ਲਿਖ ਦਿੱਤਾ, 36180। ਤੇ ਜਿਹੜਾ 4316 ਹੈਗਾ ਉਹ ਮੈਂ ਇੱਥੇ 4316 43416 ਥੱਲੇ ਕਰਕੇ ਲਿਖ ਦਿੱਤਾ, ਕਾਟਾ ਪਾ ਕੇ। ਠੀਕ ਹੈ ਨਾ, ਸੋ ਮੇਰਾ ਕੰਮ ਆਸਾਨ ਹੋ ਗਿਆ। ਬਸ ਹੁਣ ਆਈ ਹੈਵ ਟੂ ਐਡ ਇਟ। ਸੋ 6 8 और 6 14, 1 और 1 2 और 1 3, 6 और 4 10, 3 और 1 4 और 3 7 4। So the wrong answer is 4,70,340. The right answer is 4,05,216। ठीक है बच्चों, सो ਅਸੀਂ ਇੱਥੇ ਮਾਈਨਸ ਕਰ ਦਿੱਤਾ, ਦੇਖੋ ਸਾਈਡ ਤੇ ਇਹ ਵੱਡਾ ਨੰਬਰ ਲਿਖ ਦਿੱਤਾ, ਇਹ ਛੋਟਾ ਨੰਬਰ ਲਿਖ ਦਿੱਤਾ। ਸੋ ਦਿਸ ਇਜ਼ 4,70,340, 4,05,216, 4,05,216, 4,70,340। ਇਹ ਚੋਂ ਘਟਾਤਾ, ਸੋ 10 ਚੋਂ 6 ਗਿਆ 4, ਇੱਥੇ ਰਹਿ ਗਿਆ 3, 3 ਚੋਂ ਗਿਆ 2, 3 ਚੋਂ 2 ਗਿਆ 1, ਸੋ ਇੱਥੇ 10 ਚੋਂ 5 ਗਿਆ 5, ਸੋ ਇੱਥੇ ਇੱਕ ਅਸੀਂ ਲਿਆ ਸੀਗਾ ਇੱਥੋਂ, ਸੋ ਇੱਥੇ ਰਹਿ ਗਿਆ 6, 6 ਚੋਂ 0 ਗਿਆ 6, 4 ਚੋਂ 4 ਗਿਆ 0। ਸੋ ਆਨਸਰ ਇਜ਼ 65,124। ਇਹਦਾ ਮਤਲਬ ਬੱਚਿਓ ਹੈ ਰੋਂਗ ਆਨਸਰ ਹੈ ਨਾ। ਠੀਕ ਹੈ ਨਾ, ਰੋਂਗ ਆਨਸਰ ਇਜ਼ ਗ੍ਰੇਟਰ, ਵੱਡਾ ਹੈ। 10 ਰੋਂਗ ਆਨਸਰ ਹੋ, ਇੱਥੇ ਬੱਚੇ ਮੈਨੂੰ ਆਨਸਰ ਲਿਖਣਾ ਭੁੱਲ ਗਏ थे, ਰੋਂਗ ਆਨਸਰ ਇੱਥੇ ਨਾ ਇਸ ਦੇ ਵਿੱਚ ਲਿਖ ਲਓ ਆਨਸਰ। ਠੀਕ ਹੈ, ਰੋਂਗ ਆਨਸਰ ਇਜ਼ ਗ੍ਰੇਟਰ ਦੈਨ ਦੀ ਕਰੈਕਟ ਆਨਸਰ ਬਾਏ 65,124। ਅਰਥਾਤ ਜਿਹੜਾ ਗਲਤ ਆਨਸਰ ਹੈ ਉਹ ਸਹੀ ਆਨਸਰ ਤੋਂ 65,124 ਦੇ ਫਰਕ ਦੇ ਨਾਲ ਜ਼ਿਆਦਾ ਹੈ। ਸੋ ਪਿਆਰੇ ਵਿਦਿਆਰਥੀਓ, ਇਸ ਦੇ ਨਾਲ ਹੀ ਸਾਡਾ ਇਹ ਵਾਲਾ ਵੀਡੀਓ ਸਮਾਪਤ ਹੁੰਦਾ ਹੈ। ਅਗਲੇ ਵੀਡੀਓ ਵਿੱਚ ਜਿਹੜੇ ਅਗਲੇ ਬਚੇ ਹੋਏ 4 ਸਵਾਲ ਨੇ, that is I think 12th 11th 9th and 10th, 9th 10th 11th and 12th ਜਿਹੜੇ ਸਵਾਲ ਨੇ ਉਹ ਅਸੀਂ ਅਗਲੇ ਵੀਡੀਓ ਵਿੱਚ ਕਰਾਂਗੇ। ਤੁਸੀਂ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਅਤੇ ਸ਼ੇਅਰ ਕਰੋ, ਅਤੇ ਬਾਕੀ ਹੋਰ ਵਿਦਿਆਰਥੀਆਂ ਨੂੰ ਦੱਸੋ ਕਿ ਇਸ ਚੈਨਲ ਉੱਤੇ 5th 6th 7th ਦੇ ਇੰਗਲਿਸ਼ ਦੇ ਲੈਸਨਸ ਵੀ ਪਾਏ ਜਾ ਰਹੇ ਨੇ, ਅਤੇ 8th 9th 10th ਦੇ ਮੈਥ ਦੇ ਸਵਾਲ ਵੀ ਸਾਰੇ ਹੱਲ ਕਰਕੇ ਸੋਲਵ ਕਰਕੇ ਆਲਰੇਡੀ ਪਾ ਦਿੱਤੇ ਗਏ ਹਨ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ। ਥੈਂਕ ਯੂ ਵੈਰੀ ਮਚ। ਗੋਡ ਬਲੈਸ ਯੂ ਆਲ।